जाता है, हिंदू मन मत च भी मनिया जाता है, तो असी भी मानते हैं। जेड़े भुलड़ ने नहीं मानते उन्हां दी वक्री गल है। इस्लाम मत विच मानते हैं कि जिन्ना आयतां दा जाप शस्त्रां दे उत्ते कीता जांदा है, वो आयतां दी शक्ति जिहड़ी है शस्त्र विच प्रवेश करदी। सुलेमान उन्हां दी तलवार बड़ी मशहूर है, वो कई गैबी शक्तियां मानते हैं, चाइना वाले भी मानते हैं, जापानी भी मानते हैं, होर एडे विकसित देश अजे तक मन रहे हैं। तो यह पता नहीं कितों पढ़ आए हैं जिहड़े कहिंदे हैं कि गुरमत नहीं है। जिहड़ी आपां बाणी पढ़दे हां ना, उस पढ़ी हुई बाणी का प्रवेश शस्त्र अंदर हुंदा है। इसे करके जिहड़े साडे पुरखे बाणी बहुत ज़्यादा पढ़ते सी, अज भी उन्हां दे शस्त्रां विच ओह शक्ति रमदी है बाणी की। तो जे साहब दे अपने गात्रे दे शस्त्र है तो उन्हां दी तां बात ही की है। उन्हां शस्त्रां दी ताबिया साध संगत जी गुप्त शक्तियां रहिंदियां, क्योंकि उन्हां शस्त्रां नूं हजूर आप ही चलाया करदे। जे शक्ति रखी है तो शक्ति नूं बन्नण दी जाच भी सतगुरु ही जाणदे। साडे पूर्वज जाणदे सी कि शस्त्रां विच की है। साडी होण वाली जिहड़ी है ना, होण वाली नलायक जनरेशन, मैं नलायक तां कहा कि शस्त्रां दा अदब नहीं पता इन्हां नूं, ये भुल गए है, तां करके इस नूं साध संगत जी मन मत दसदे है। जिन्नी बाणी शस्त्र दे उत्ते पढ़ोगे उन्ना ही बाणी दा जिहड़ा बल ते शक्ति जिहड़ी उस शस्त्र दे अंदर प्रवेश करेगी। जदों तुहानूं उस शस्त्र दी लोड़ पवेगी ना, ते साध संगत जी शस्त्र अपनी छत्र छाया बख्शेगा। शस्त्र इउं चलेगा जिवें तुहानूं पता ही नहीं लगना कि सिर किवें कटिया गया, किवें बाहां ते लत्तां कटियां गईयां। इह शस्त्र दे चलण दी कला वरतदी है। तुहाडा केवल बहाना बनेगा। भाई बचित्र सिंह साहब ने भी यही कहा सी, जदों हजूर ने नागनी बरशा दिता ना, ते महाराज साहब जी ने जदों बख्शिश कीती नाल दिता थापड़ा, नागनी बरशा पकड़दिया ही भाई बचित्र सिंह साहब ने कहा, महाराज इंद्र दा अरावत हाथी भी होया ते उहदा भी मूंह पवा देंगा। ये की होया? क्योंकि शस्त्र हाथ विच फड़िया अपना स्पर्श दिंदे है। उस नागनी बरशे का साध संगत जी एडा फल वै, जे तुसी दोवें बाहां फैला दिओ ते एडा उसका फल वै जिवें शूंक का नाग भजदा ना, इस तरह का उसका फल वै। तां उसनू नागनी बरशा कहा जांदा है। जिवें वर्मा जिहड़ा लोहे नूं पाड़ दिंदा है ना, इस तरह भाई बचित्र सिंह साहब ने चरणा ते सीस झुकाउंदिआं होइआं आखिआ सी, सच्चे पातशाह कृपा करिओ गरीब नवाज, आपने मैनू अमर कर देना है, महाराज आप जी दे ए पाए हुए परचे विच मैं सफल हो जावा। हजूर ने निम्रता वेख करके कहा सी, भाई बचित्र सिंह केवल प्रयास करी, जदों बरछा दा वार मारन लगेगा गुरु नानक साहब दा नाम लवी। ये सतगुरां जी ने बचन किया। वेखो सिख नू किड्डी भावना महाराज बख्शी है। जे असी कोई दया दा कार्ज करदे आ तां वी गुरु नानक साहब नू याद करदे आ। जे साध संगत जी जालम दा संघार करदे आ, ते हजूर ने कहा गुरु नानक साहब दा नाम लै के प्रयास करी, तेनू पता ही नहीं लगना कार्ज कदों हो गया। ते भाई बचित्र सिंह साहब ने उवें ही वह बचन सतगुरां दा संभालदिआं होइआं, हाथी दी सुन विच सैफ बजी हुई सी तिखी, क्योंकि समा उधर नू लगेगा जे मैं विस्थार नाल दस्सिआ। हाथी दे सामने कोई आ नहीं सी सकदा, बारह फलाद दे चौड़े तवे उहदे मत्थे ते बजे हुए सी, ते लोहे दीआं संजोब बख्तरां नू उहनू ढकिआ होइआ सी। चमड़ी एडी मोटी हुंदी आम शस्त्र वजे ते खिचदिआं ही हाथी दी चरबी इच आ जांदी, उहदा जख्म मिल जांदा है। हाथी एडी मोटी चमड़ी वाला जानवर है। ते भाई बचित्र सिंह साहब ने वेखो किन्नी फुरती कीती होगी, जदों सैफ दा वार सुन विच घुम के इक पासे नू गिआ, बिजली दी फुरती नाल घोड़ा सीख पौड़ कर दिता। जिहड़े घोड़े दे अगले सुंब सी हाथी दे मत्थे विच जा टकाए, सुन तक जिहड़े जिथे दंद हुंदे उत्थे तक जा अगले पौड़ सुंब पहुंच गए। काठी दा आसन छड़ दिता, उछल करके इन्ने जोर दे नाल गुरु नानक साहब दा नां लै करके मत्थे विच बरछे दा वार मारिया।
ਬਾਰਾਂ ਫਲਾਦ ਦੇ ਚੌੜੇ ਤਵਿਆਂ ਨੂੰ ਚੀਰਦਾ ਨਾਗਣੀ ਵਰਸ਼ਾ ਹਾਥੀ ਦੇ ਮੱਥੇ ਵਿੱਚ ਜਾ ਵੜਿਆ ਤੇ ਭਾਈ ਬਚਿੱਤਰ ਸਿੰਘ ਸਾਹਿਬ ਨੂੰ ਭਾਈ ਸੰਤੋਖ ਸਿੰਘ ਸਾਹਿਬ ਨੇ ਲਿਖਿਆ ਉੱਥੇ ਕਿ ਇਉਂ ਲੱਗਾ ਜਿਵੇਂ ਮੈਂ ਤਾਂ ਵਰਸ਼ਾ ਧਰਿਆ ਹੀ ਹੋਵੇ ਮੱਥੇ ਤੇ। ਇਸ ਤਰ੍ਹਾਂ ਮਹਿਸੂਸ ਹੋਇਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਵੱਡੀ ਵਡਿਆਈ ਬਖਸ਼ਿਸ਼ ਕੀਤੀ ਤੇ ਸਾਧ ਸੰਗਤ ਜੀ ਜਦੋਂ ਉਹ ਵਰਛਾ ਵੱਜ ਗਿਆ ਨਾ ਮੱਥੇ ਵਿੱਚ, ਵੇਖੋ ਉਸ ਵਰਛੇ ਦਾ ਉਹ ਕਿਸੇ ਦੇ ਕਮਰ ਕੱਸੇ ਦਾ ਸ਼ਸਤਰ ਨਹੀਂ ਸੀ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕਮਰ ਕੱਸੇ ਦਾ ਸ਼ਸਤਰ ਸੀ। ਜਿੱਡਾ ਵੱਡਾ ਕਾਰਜ ਹੋਵੇ ਉਸ ਕਾਰਜ ਨੂੰ ਕਰਨ ਵਾਸਤੇ ਸਤਿਗੁਰੂ ਜੀ ਆਪਣੇ ਹੱਥੋਂ ਵਰਛਾ ਦਿੰਦੇ, ਆਪਣੇ ਹੱਥੋਂ ਸ਼ਸਤਰ ਦਿੰਦੇ। ਤੇ ਸਿੰਘ ਇਹ ਅਦਬ ਰੱਖਦੇ ਸੀ, ਇਹ ਭਾਵਨਾ ਰੱਖਦੇ ਸੀ ਕਿ ਗੁਰੂ ਸਾਹਿਬ ਦਾ ਦਿੱਤਾ ਹੋਇਆ ਸ਼ਸਤਰ ਚਾਹੇ ਮੈਂ ਹੁਣ ਧਰਤੀ ਪੁੱਠੀ ਕਰਦੇ ਹਾਂ, ਇੰਨੀ ਸਮਰੱਥਾ ਰੱਖਦੇ ਸੀ ਸਤਿਗੁਰਾਂ ਦੇ ਸ਼ਸਤਰ। ਸਿੱਖਾਂ ਵਿੱਚ ਇਹ ਭਾਵਨਾ ਹੁੰਦੀ ਸੀ ਹਜ਼ੂਰ ਦੇ ਸ਼ਸਤਰ ਦੀ, ਪਰ ਸਾਨੂੰ ਉਹ ਭਾਵਨਾ ਨਹੀਂ ਹੁਣ ਰਹੀ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸ੍ਰੀ ਸਾਹਿਬ ਤੱਕਦੇ ਹਾਂ ਨਾ, ਸਾਨੂੰ ਉਹ ਭਾਵਨਾ ਕਰਨੀ ਚਾਹੀਦੀ ਹੈ ਕਿ ਇਸ ਨੂੰ ਬਾਜਾਂ ਵਾਲੇ ਸਤਿਗੁਰੂ ਆਪਣੇ ਗਾਤਰੇ ਪਹਿਨਦੇ ਰਹੇ ਹੈ ਤੇ ਅੱਜ ਵੀ ਉਹਨਾਂ ਸ਼ਸਤਰਾਂ ਦੇ ਸਾਧ ਸੰਗਤ ਜੀ ਤਾਬਿਆਂ ਵਿੱਚ ਬੇਅੰਤ ਗੁਪਤ ਸ਼ਕਤੀਆਂ ਨੇ। ਜੇ ਉਹ ਸ਼ਸਤਰ ਦਾ ਕੋਈ ਨਿਰਾਦਰ ਕਰੇ ਤੇ ਉਹਦੇ ਉੱਤੇ ਕੁਝ ਭਾਣਾ ਵਾਪਰ ਸਕਦਾ ਸੁਤੇ ਸਿੱਧ ਹੀ। ਇਸ ਕਰਕੇ ਸਾਨੂੰ ਬਹੁਤ ਅਦਬ ਰੱਖਣਾ ਚਾਹੀਦਾ ਸਤਿਗੁਰਾਂ ਦੇ ਸ਼ਸਤਰਾਂ ਦਾ। ਜੇ ਰਾਜੇ ਕੇਸਰੀ ਚੰਦ ਨੇ ਸ਼ਬਦ ਖਾਧੀ ਸੀ ਤੋ ਬੇਨਤੀ ਕਰਨ ਲੱਗਾ ਸਾਂ, ਭਾਈ ਬਚਿੱਤਰ ਸਿੰਘ ਸਾਹਿਬ ਜੀ ਨੇ ਉਹ ਜਦੋਂ ਵਰਛਾ ਮਾਰਿਆ ਸੀ ਇੰਨੇ ਬਲ ਪੂਰਵਕ ਉਹ ਹਾਥੀ ਦੇ ਸਿਰ ਵਿੱਚ ਘੁਮਾਇਆ ਕਿ ਸਾਰਾ ਜਿਵੇਂ ਮਧਾਣੀ ਪਾ ਕਰਕੇ ਦਹੀਂ ਰਿੜਕ ਦਈਦੀ ਆ, ਦਹੀਂ ਰਿੜਕਦਾ, ਇਵੇਂ ਉਹਦਾ ਮੱਥਾ ਰਿੜਕ ਸਿੱਟਿਆ ਸੀ। ਤੇ ਜਦੋਂ ਖਿੱਚ ਕੇ ਬਾਹਰ ਕੱਢਿਆ ਬੜੀ ਵੱਡੀ ਲਹੂ ਦੀ ਧਾਰਾ ਉਹਦੇ ਸਿਰ ਚੋਂ ਵਹੀ ਤੇ ਹਾਥੀ ਦਾ ਮੂੰਹ ਭਵਾ ਦਿੱਤਾ ਸੀ, ਉਹਨੇ ਆਪਣੀਆਂ ਹੀ ਫੌਜਾਂ ਲਤਾੜ ਦਿੱਤੀਆਂ। ਕੇਸਰੀ ਚੰਦ ਰਾਜੇ ਨੇ ਹਜ਼ੂਰ ਦੇ ਸੀਸ ਕੱਟਣ ਦੀ ਸ਼ਪਥ ਉਠਾ ਲਈ ਸੀ ਤੇ ਜਦੋਂ ਸੋਨੇ ਦੀ ਕਾਠੀ ਪਾ ਕੇ ਘੋੜੇ ਦੇ ਉੱਤੇ ਚੜਿਆ ਰਣ ਤੱਤੇ ਵਿੱਚ ਕੁੱਦਿਆ ਸੀ ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੂੰ ਭਾਈ ਉਦੇ ਸਿੰਘ ਸਾਹਿਬ ਨੇ ਕਿਹਾ, ਮਹਾਰਾਜ ਉਹ ਹੈ ਕੇਸਰੀ ਚੰਦ ਜਿਹਨੇ ਆਪਦੇ ਸੀਸ ਦੇ ਕੱਟ ਦੇਣ ਦੀ ਮਹਾਰਾਜ ਅੱਜ ਸ਼ਪਥ ਉਠਾ ਲਈ ਹੈ। ਮਹਾਰਾਜ ਸਾਹਿਬ ਜੀ ਨੇ ਜਦੋਂ ਸੁਣਿਆ ਹਜ਼ੂਰ ਨੂੰ ਵੀਰ ਰਸ ਆਇਆ, ਮਹਾਰਾਜ ਕਹਿੰਦੇ ਉੱਠੋ ਕੋਈ ਯੋਧਾ ਇਹਦਾ ਸਿਰ ਕੱਟ ਕੇ ਸਾਡੇ ਕੋਲ ਲਿਆਓ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਖਿਆ। ਤੇ ਭਾਈ ਉਦੇ ਸਿੰਘ ਸਾਹਿਬ ਨੇ, ਭਾਈ ਬਚਿੱਤਰ ਸਿੰਘ ਸਾਹਿਬ ਦੇ ਵੱਡੇ ਭਰਾ ਸੀ, ਇਹ ਸਾਧ ਸੰਗਤ ਜੀ ਹਜ਼ੂਰ ਦੇ ਸਾਹਮਣੇ ਆਏ, ਕਿਹਾ ਮਹਾਰਾਜ ਇਹ ਬਖਸ਼ਿਸ਼ ਮੇਰੇ ਤੇ ਕਰੋ। ਸਤਿਗੁਰੂ ਪ੍ਰਸੰਨ ਚਿੱਤ ਹੋ ਕੇ ਕਲਪਾ ਵਰਸ਼ਾ ਦਿੱਤਾ, ਉਹ ਵੀ ਕਲਪਾ ਵਰਸ਼ਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਭਾਏਮਾਨ ਹੈ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਘੋੜੇ ਤੇ ਚੜਿਆ ਹੋਇਆ ਉਸ ਸ਼ਸਤਰ ਨੂੰ ਆਪਣੇ ਕਰ ਕਮਲਾਂ ਵਿੱਚ ਪਕੜਿਆ ਕਰਦੇ ਸੀ। ਉਸੇ ਕਲਪੇ ਵਰਸ਼ੇ ਦੇ ਨਾਲ ਮਹਾਰਾਜ ਨੇ ਤਿੰਨ ਧਾਰਾਂ ਜਲਦੀਆਂ ਪ੍ਰਗਟ ਕੀਤੀਆਂ ਸੀ ਜਿਹਨੂੰ ਗੁਰਦੁਆਰਾ ਤ੍ਰਿਵੇਣੀ ਸਾਹਿਬ ਕਿਹਾ ਜਾਂਦਾ ਹੈ। ਹਜ਼ੂਰ ਉਸ ਬਰਸ਼ੇ ਨੂੰ ਘੋੜੇ ਤੇ ਚੜ੍ਹ ਕੇ ਸਤਿਗੁਰੂ ਜੀ ਆਪਣੇ ਹਸਤ ਕਮਲਾਂ ਵਿੱਚ ਪਕੜਿਆ ਕਰਦੇ ਤੇ ਸਾਧ ਸੰਗਤ ਜੀ ਵੇਖੋ ਉਸ ਸ਼ਸਤਰ ਨੂੰ ਸੰਗੋ ਸ਼ਾਹ ਜੀ ਨੇ ਮਨ ਵਿੱਚ ਖਿਆਲ ਕੀਤਾ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਰਗੀ ਸਰੀਰਕ ਤਾਕਤ ਹੈ ਮੇਰੇ ਵਿੱਚ ਤੇ ਸਤਿਗੁਰੂ ਜੀ ਨੇ ਉਹ ਵਰਸ਼ਾ ਪੱਥਰ ਵਿੱਚ ਮਾਰਿਆ ਸੀ। ਮਹਾਰਾਜ ਨੇ ਕਿਹਾ ਸੰਗੋ ਸ਼ਾਹ ਪੁੱਟ ਵਰਸ਼ਾ। ਸੰਗੋ ਸ਼ਾਹ ਜੀ ਸਾਰਾ ਸਰੀਰ ਦਾ ਜ਼ੋਰ ਲਾ ਕੇ ਹੰਭ ਕੇ ਵਰਸ਼ਾ ਨਾ ਸੀ ਪੁੱਟਿਆ ਗਿਆ, ਬਹੁਤ ਤਾਕਤਵਰ ਸਨ ਸੰਗੋ ਸ਼ਾਹ ਜੀ, ਮਹਾਰਾਜ ਦੇ ਭੂਆ ਜੀ ਦੇ ਪੁੱਤਰ ਸੀ। ਹਜ਼ੂਰ ਨੇ ਘੋੜੇ ਤੇ ਚੜਿਆ ਹੀ ਵਰਸ਼ਾ ਖਿੱਚ ਲਿਆ ਸੀ। ਵੇਖੋ ਇੱਕ ਤਾਂ ਵਰਸ਼ਾ ਮਾਰਿਆ ਉਹ ਵੀ ਪੱਥਰ 'ਚ, ਤੇ ਫਿਰ ਪੱਥਰ 'ਚ ਧੱਸਿਆ ਕਿੰਨੇ ਬਲ ਦੇ ਨਾਲ ਵਰਸ਼ਾ ਜਿਹੜਾ ਸੰਗੋ ਸ਼ਾਹ ਜੀ ਕੋਲੋਂ ਪੁੱਟਿਆ ਨਹੀਂ ਗਿਆ। ਤੇ ਫਿਰ ਹਜ਼ੂਰ ਨੇ ਆਪ ਖਿੱਚਿਆ। ਜੀਤਮਲ ਜੀ ਨੇ ਮਨ ਵਿੱਚ ਖਿਆਲ ਕੀਤਾ ਮਹਾਰਾਜ ਨੇ ਮੈਨੂੰ ਤਾਂ ਵਾਰੀ ਨਹੀਂ ਦਿੱਤੀ, ਇਹ ਦੂਜੇ ਨੰਬਰ ਤੇ ਮਹਾਰਾਜ ਦੇ ਭੂਆ ਜੀ ਦੇ ਪੁੱਤਰ ਸੀ, ਪੰਜ ਪੁੱਤਰ ਸੀ ਬੀਬੀ ਵੀਰੋ ਜੀ ਦੇ। ਤੋ ਸਤ ਸੰਗਤ ਜੀ, ਮਹਾਰਾਜ ਨੇ ਦੂਸਰੀ ਵਾਰ ਫਿਰ ਵਾਰ ਉੱਥੇ ਹੀ ਨਾਲ ਕੱਢ ਮਾਰਿਆ ਵਰਛਾ ਪੱਥਰ 'ਚ। ਤੇ ਮਹਾਰਾਜ ਕਹਿੰਦੇ ਲੈ ਜੀਤਮਲ ਤੂੰ ਜ਼ੋਰ ਲਾ ਲੈ। ਜੀਤਮਲ ਜੀ ਵੀ ਪੈਰ ਜਮਾ ਕਰਕੇ ਪੂਰਾ ਜ਼ੋਰ ਲਾ ਕੇ ਹੰਭ ਕੇ ਵਰਛਾ ਨਾਲ ਖਿੱਚਿਆ ਗਿਆ। ਸਤਿਗੁਰਾਂ ਨੇ ਫਿਰ ਘੋੜੇ ਤੇ ਚੜ੍ਹੇ ਖਿੱਚ ਲਿਆ ਸੀ। ਫਿਰ ਦੂਜੀ ਧਾਰਾ ਪ੍ਰਗਟ ਹੋਈ ਸੀ, ਤੀਸਰੀ ਵਾਰ ਫਿਰ ਮਾਮਾ ਕਿਰਪਾਲ ਚੰਦ ਜੀ ਦੇ ਬੇਨਤੀ ਕਰਨ ਤੋਂ ਸਤਿਗੁਰਾਂ ਨੇ ਮਾਰਿਆ ਸੀ ਵਰਛਾ, ਕਿਉਂਕਿ ਮਾਮਾ ਕਿਰਪਾਲ ਚੰਦ ਜੀ ਨੇ ਕਿਹਾ ਸੀ ਮਹਾਰਾਜ ਕਿੱਥੇ ਆਪਦੇ ਸਿੱਖ ਤ੍ਰਿਵੇਣੀ ਪਰਾਏ ਰਾਗ ਜਾਂਦੇ ਫਿਰਨਗੇ, ਬੜਾ ਦੂਰ ਹੈ, ਦੋ ਧਾਰਾਂ ਆਪਨੇ ਪ੍ਰਗਟ ਕੀਤੀਆਂ ਮਹਾਰਾਜ, ਤੀਜੀ ਵੀ ਕਰ ਦਿਓ ਪ੍ਰਗਟ ਤੇ ਇਹਨੂੰ ਤ੍ਰਿਵੇਣੀ ਦਾ ਵਰ ਦੇ ਦਿਓ। ਆਪਣੇ ਮਾਮਾ ਜੀ ਦੀ ਬੇਨਤੀ ਮੰਨ ਕੇ ਸਤਿਗੁਰਾਂ ਨੇ ਵਰਛਾ ਤੀਸਰੀ ਵਾਰ ਮਾਰਿਆ
ते स्वयं आप ही खिचिया महाराज ने। फिर तीसरी धारा प्रगट हुई, ओनू त्रिवेणी का स्थान कहिंदे आ। कल्पे बरशे नाल ए भी जुड़ी हुई साखी है, जदों आप केसगढ़ साहब दर्शन करदे हो शाम नू उत्थे संखेप विच, जिहड़ा विस्थार पूर्वक समा नहीं हुंदा पर फिर भी संखेप विच भी बहुत कुछ दसदे आ। ते सतसंगत जी उस बरशे दे उत्ते भाई उदय सिंह साहब जी नू महाराज ने आख्या, बरछा दिता, आख्या भाई उदय सिंह इस बरछे ते इस केसरी चंद दा सिर टंग के लिया। महाराज जी दा वो कल्पा बरछा, कई बारी होण वाले जिहड़े सोचदे आ साध संगत जी अफसोस कि उहनां नू पता नहीं साडे पुरखे लड़दे किवें रहे, कहिंदे वेखो जी तीर कमान पकड़िया किवें, गात्रे दी कृपान किवें सी पकड़ ली, ते बरछा नाल किवें फड़िया सी, ते ढाला किवें पाया फड़ लिया सीगा, ਇਹ ਇੰਨੀਆਂ ਚੀਜ਼ਾਂ ਕਿਵੇਂ ਫੜ ਲਈਆਂ, ਐਵੇਂ ਝੂਠ ਮਾਰੀ ਜਾਂਦੇ। ਉਹਨਾਂ ਦੇ ਮਨ ਦੇ ਅੰਦਰ ਖਿਆਲ ਆਉਂਦਾ ਕਿ ਇੰਨੇ ਸ਼ਸਤਰ ਇਕੱਠੇ ਫੜੇ ਨਹੀਂ ਜਾਂਦੇ। ਪਰ ਸਾਧ ਸੰਗਤ ਜੀ ਜਦੋਂ ਘੋੜੇ ਤੇ ਸਵਾਰੀ ਕਰਦੇ ਸੀ ਨਾ ਸਿੰਘ, ਜਿਹੜੇ ਬਰਛੇ ਆ ਨਾ ਇਹ ਘੋੜੇ ਦੀ ਕਾਠੀ ਨਾਲ ਇਹੋ ਜਿਹੇ ਸਕੰਜੇ ਲੱਗੇ ਹੁੰਦੇ ਸੀ ਜਿਨ੍ਹਾਂ ਵਿੱਚ ਬਰਛੇ ਲਾ ਲਏ ਜਾਂਦੇ ਸੀ, ਤੇ ਜਿਹੜਾ ਕਮਾਨ ਹੈ ਇਹ ਮੋਢੇ ਗਾਤਰੇ ਕਰ ਲਿਆ ਜਾਂਦਾ ਸੀ, ਬੰਦੂਕ ਵੀ ਗਾਤਰੇ ਪਈ ਹੁੰਦੀ ਸੀ, ਅਨੰਤ ਸ਼ਸਤਰ ਹੁੰਦੇ ਸੀ। ਯੁੱਧ ਦੇ ਵਿੱਚ ਕੋਈ ਚੀਜ਼ ਲੈਣ ਥੋੜੋ ਕਿਤੇ ਜਾਣਾ, ਜਿਹੜਾ ਸ਼ਸਤਰ ਨਕਾਰਾ ਹੋ ਗਿਆ ਉਹਨੂੰ ਸੁੱਟ ਕੇ ਦੂਸਰਾ ਚੱਕ ਲੈਂਦੇ ਸੀ, ਕਿਰਪਾਨਾਂ ਵੀ ਟੁੱਟ ਜਾਂਦੀਆਂ ਸੀ, ਕਬਜ਼ੇ ਹੱਥਾਂ ਵਿੱਚ ਰਹਿ ਜਾਂਦੇ ਸੀ, ਅਤੇ ਫਿਰ ਦੂਸਰਾ ਸ਼ਸਤਰ ਕਿਹਦੇ ਕੋਲ ਲੈ ਕੇ ਜਾਣਾ, ਕਿਸੇ ਕੋਲ ਲੈਣ ਜਾਣਾ, ਉਦੋਂ ਗਾਤਰੇ 'ਚ ਪਿਆ ਸ਼ਸਤਰ ਖਿੱਚ ਲਈਦਾ ਸੀ। ਜਿਵੇਂ ਬਾਬਾ ਅਜੀਤ ਸਿੰਘ ਸਾਹਿਬ ਦੇ ਸਾਰੇ ਸ਼ਸਤਰ ਮੁੱਕ ਗਏ ਸੀ ਜਿਹੜਾ ਚਮਕੌਰ ਸਾਹਿਬ ਦੇ ਮੈਦਾਨੇ ਜੰਗ ਦੇ ਅੰਦਰ ਆਪਦੇ ਹੱਥਾਂ ਵਿੱਚ ਪੜੀਆਂ ਹੋਈਆਂ ਸ੍ਰੀ ਸਾਹਿਬਾਂ ਵੀ ਦਮ ਦੇ ਗਈਆਂ ਸੀ, ਕਬਜ਼ੇ ਹੱਥ ਵਿੱਚ ਰਹਿ ਗਏ ਸੀ, ਉਦੋਂ ਗਾਤਰੇ ਪਈ ਹੋਈ ਕਟਾਰ ਖਿੱਚ ਕੇ ਕਈਆਂ ਮੁਗਲਾਂ ਦੇ ਪੇਟ ਪਾੜ ਦਿੱਤੇ ਸੀ। ਸੂਰਮੇ ਕੋਲ ਸ਼ਸਤਰ ਅਨੰਤ ਹੋਣੇ ਚਾਹੀਦੇ ਜਿੰਨਾ ਕਿਸੇ ਦਾ ਸਰੀਰ ਭਾਰ ਚੱਕ ਸਕੇ, ਤੇ ਸਾਧ ਸੰਗਤ ਜੀ ਡੇਢ ਡੇਢ ਮਣ ਕੱਚੇ ਦਾ, ਢਾਈ ਢਾਈ ਮਣ ਕੱਚੇ ਦਾ ਕਮਰ ਕੱਸਾ ਬਾਬਾ ਦੀਪ ਸਿੰਘ ਸਾਹਿਬ ਦਾ, ਬਾਬਾ ਗੁਰਬਖਸ਼ ਸਿੰਘ ਸਾਹਿਬ ਦਾ, ਜਿਨ੍ਹਾਂ ਸਾਡੇ ਪੁਰਖਿਆਂ ਦੇ ਸ਼ਸਤਰਾਂ ਦੇ ਦਰਸ਼ਨ ਅੱਜ ਤਖਤਾਂ ਤੇ ਕਰਾਏ ਜਾਂਦੇ। ਤੋ ਭਾਈ ਉਦੇ ਸਿੰਘ ਸਾਹਿਬ ਜੀ ਨੇ ਜਦੋਂ ਦੂਰੋਂ ਸਾਧ ਸੰਗਤ ਜੀ ਵੇਖਿਆ ਕਿ ਕੇਸਰੀ ਚੰਦ ਰਾਜਾ ਮੇਰੀ ਪਕੜ ਥੱਲੇ ਆ ਗਿਆ, ਮੇਰੀ ਮਾਰ ਥੱਲੇ ਆ ਗਿਆ, ਹੁਣ ਰਾਜਾ ਅੱਗੇ ਤਾਂ ਖਲੋਤਾ ਨਹੀਂ ਸੀ ਹੋਣਾ, ਉਹ ਸੈਨਾ ਵਿੱਚ ਪਿੱਛੇ ਖਲੋਤਾ ਤੇ ਘੋੜਿਆਂ ਦੀ ਸੈਨਾ ਲੈ ਕਰਕੇ ਲੋਹਗੜ੍ਹ ਦੇ ਉੱਤੇ ਹਮਲਾਵਰ ਹੋਇਆ, ਤੇ ਘੋੜਿਆਂ ਦੀ ਜਿੰਨੀ ਸੈਨਾ ਸੀ ਨਾ ਭਾਈ ਉਦੇ ਸਿੰਘ ਸਾਹਿਬ ਦੇ ਅੱਗੇ ਆਪਣੀ ਸ੍ਰੀ ਸਾਹਿਬ ਨਾਲ ਉਹਨੂੰ ਚੀਰਦੇ ਹੋਏ ਅੱਗੇ ਵਧੇ। ਜਿਹੜਾ ਕੋਈ ਅੱਗੇ ਆਇਆ ਕਿਰਪਾਨ ਦੀ ਭੇਟ ਚੜ ਗਿਆ ਪਹਾੜੀਆ, ਤੇ ਇਸ ਦੇ ਕੇਸਰੀ ਚੰਦ ਰਾਜੇ ਦੇ ਜਦੋਂ ਐਨ ਉਹਨੇ ਵੇਖਿਆ ਕਿ ਤਾਂ ਮੇਰੇ ਵੱਲ ਨੂੰ ਸਿੰਘ ਵਾਧਾ ਆ ਰਿਹਾ, ਉਹਨੇ ਕਮਾਨ ਦੇ ਉੱਤੇ ਤੀਰ ਚਾੜ ਕੇ ਭਾਈ ਉਦੇ ਸਿੰਘ ਸਾਹਿਬ ਵੱਲ ਛੱਡਿਆ। ਇੰਨੀ ਤੇਜ਼ੀ ਨਾਲ ਘੋੜਾ ਅੱਗੇ ਵੱਧ ਰਿਹਾ ਸੀ ਕਿ ਭਾਈ ਉਦੇ ਸਿੰਘ ਸਾਹਿਬ ਨੇ ਉਮਦਾ ਹੋਇਆ ਛੁੱਟਿਆ ਹੋਇਆ ਤੀਰ ਜਿਹੜਾ ਸੀ ਨਾ ਉਹਦੇ ਤੋਂ ਆਪਣਾ ਆਪ ਬਚਾ ਲਿਆ, ਜਿੰਨੇ ਚਿਰ ਨੂੰ ਦੂਸਰਾ ਚੀਰ ਅਜੇ ਸਿੰਝ ਹੀ ਰਿਹਾ ਸੀ ਕਿ ਜਾ ਕੇ ਸਾਧ ਸੰਗਤ ਜੀ ਸ੍ਰੀ ਸਾਹਿਬ ਦਾ ਵਾਰ ਉਹਦੀ ਗਰਦਨ ਤੇ ਚਲਾ ਦਿੱਤਾ, ਤੇ ਉਹਦਾ ਸਿਰ ਜਿਹੜਾ ਸੀ ਕੱਦੂ ਵਾਂਗ ਲਾਹ ਕੇ ਧਰਤੀ ਤੇ ਸਿੱਟ ਲਿਆ। ਫਿਰ ਵੇਖੋ ਕਿੰਨੀ ਦਲੇਰੀ ਹੋਊਗੀ ਸੂਰਬੀਰ ਦੀ, ਇਹ ਤਾਂ ਮਾਰ ਦਿੱਤਾ ਦੁਸ਼ਮਣ, ਸਿਰ ਤਾਂ ਕੱਟਿਆ ਹੀ ਗਿਆ, ਤੇ ਜਿੱਥੇ ਗੋਲੀ ਮੀਂਹ ਵਾਂਗ ਵਰ ਰਹੀ ਸੀ, ਤੀਰ ਸਰ ਸਰ ਕਰਦੇ ਚੱਲ ਰਹੇ ਸੀ, ਬੇਖੌਫ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਗਿਆ ਦਾ ਪਾਲਣ ਹੋ ਰਿਹਾ, ਜਿਹਨੂੰ ਕੋਈ ਤੀਰ ਗੋਲੀਆਂ ਦਾ ਖੌਫ ਨਹੀਂ ਭਾਈ ਉਦੇ ਸਿੰਘ ਸਾਹਿਬ ਨੂੰ ਸਿਰ ਕੱਟ ਦਿੱਤਾ ਗੇਂਦ ਵਾਂਗ, ਸਿਰ ਜਿਹੜਾ ਸੀ ਧੜ ਤੋਂ ਲੱਥ ਕੇ ਧਰਤੀ ਤੇ ਡਿੱਗ ਗਿਆ, ਤੇ ਕਵੀਰਾਜ ਨੇ ਉੱਥੇ ਲਿਖਿਆ ਉਹਦਾ ਧੜ ਜਿਹੜਾ ਸੀ ਘੋੜੇ ਤੋਂ ਲੁੜਕ ਗਿਆ ਤੇ ਕਮਾਨ ਉਵੇਂ ਹੀ ਹੱਥ ਵਿੱਚ ਫੜੀ ਰਹਿ ਗਈ ਧੜ ਦੇ, ਤੇ ਭਾਈ ਉਦੇ ਸਿੰਘ ਸਾਹਿਬ ਨੇ ਸ੍ਰੀ ਸਾਹਿਬ ਗਾਤਰੇ ਕੀਤੀ। ਜਿਹਨੂੰ ਸਾਧ ਸੰਗਤ ਜੀ ਰੋਜ਼ ਦਾ ਅਭਿਆਸ ਨਾ ਹੋਵੇ ਉਹਨੂੰ ਤਾਂ ਮਿੰਟ ਡੇਢ ਮਿੰਟ ਸ੍ਰੀ ਸਾਹਿਬ ਹੀ ਮਿਆਨ ਚ ਪਾਉਣ ਨੂੰ ਲੱਗ ਜਾਂਦੀ ਹੈ, ਸਰਰ ਕਰਦੀ ਸ੍ਰੀ ਸਾਹਿਬ ਗਾਤਰੇ ਪਾਈ ਹੋਊਗੀ ਇੱਕ ਸਕਿੰਟ ਚ ਅੱਖ ਦੇ ਫੋਰ ਨਾਲ, ਤੇ ਕਾਠੀ ਦੇ ਸਕੰਜੇ ਚੋਂ ਖਿੱਚਿਆ ਕਲਪਾ ਬਰਛਾ, ਡਿੱਗਿਆ ਹੋਇਆ ਸਿਰ ਜਿਵੇਂ ਨਿਹੰਗ ਸਿੰਘ ਕਿੱਲਾ ਪੱਟਦੇ ਆ ਨਾ ਘੋੜੇ ਨੂੰ ਭਜਾ ਕਰਕੇ, ਘੋੜੇ ਨੂੰ ਚੱਕਰ ਦੋਸ਼ ਵਿੱਚ ਸਾਧ ਸੰਗਤ ਜੀ ਉਹ ਚੱਕਰ ਦੋਸ਼ ਤੇ ਹੁੰਦਾ ਘੋੜਾ ਘੁਮਾ ਕੇ ਸਿੱਟ ਦਿੰਦਾ, ਕਵਾਇਦ ਕਰਨਾ ਵੀ ਕਹਿੰਦੇ ਆ, ਕਵਾਇਦ ਕਰਨੀ ਉਹਨੂੰ ਆਉਂਦੀ ਹੈ ਜਿਹੜਾ ਘੋੜ ਸਵਾਰੀ ਦਾ ਬੜਾ ਮਾਹਰ ਹੋਵੇ, ਪੈਰ ਤੇ ਘੋੜੇ ਨੂੰ ਘੁਮਾ ਕਰਕੇ
ਤੇ ਉਹ ਕਲਪੇ ਬਰਛੇ ਦਾ ਵਾਰ ਉੱਤੇ ਘੋੜੇ ਤੇ ਚੜਿਆ ਹੋਇਆ ਦਾ ਕੱਟੇ ਸਿਰ ਵਿੱਚ ਮਾਰਿਆ ਟੰਗਿਆ ਗਿਆ ਸਿਰ ਬਰਛੇ ਵਿੱਚ ਤੇ ਜਦੋਂ ਮੋਢੇ ਤੇ ਆ ਗਿਆ ਬਰਛਾ ਤੇ ਫਿਰ ਘੋੜੇ ਨੂੰ ਇਹੋ ਜਿਹੀ ਅੱਡੀ ਮਾਰੀ ਕਿ ਆਓ ਗਏ ਅੱਖਾਂ ਦੇ ਫੋਰ ਨਾਲ ਹੀ ਭਾਈ ਉਹਦੇ ਸਿੰਘ ਸਾਹਿਬ ਜੀ ਕਿਲੇ ਵਿੱਚ ਜਾ ਵੜੇ ਤੇ ਉਸ ਕਲਪੇ ਬਰਛੇ ਦਾ ਜਦੋਂ ਤੁਸੀਂ ਦਰਸ਼ਨ ਕਰੋਗੇ ਨਾ ਉਹਦਾ ਪਿਛਲਾ ਫਲ ਵਾ ਜਿਹੜਾ ਮੁੱਠਾ ਕਿਉਂਕਿ ਉਹ ਗੱਡਣ ਵਾਸਤੇ ਬਰਛਾ ਨਿਸ਼ਾਨ ਵਜੋਂ ਵੀ ਕੰਮ ਆਉਂਦਾ ਤੇ ਚਲਾਉਣ ਵਜੋਂ ਵੀ ਕੰਮ ਆਉਂਦਾ ਉਹਦੇ ਪਿੱਛੇ ਵੀ ਫਲ ਹੁੰਦਾ ਜੇ ਕੋਈ ਪਿਛਲੇ ਪਾਸੇ ਆ ਗਿਆ ਤੇ ਪਿਛਲਾ ਫਲ ਉਹਨੂੰ ਸਾਧ ਸੰਗਤ ਜੀ ਉਹ ਪਿਛਲਾ ਫਲ ਭੇਟ ਚੜਾ ਦਿੰਦਾ ਜਿਹੜਾ ਕੋਈ ਲਾਗੇ ਆ ਜੇ ਫਿਰ ਪਿੱਛੋਂ ਦੀ ਵੀ ਚਲਾ ਦੇਈਦਾ ਉਸਨੂੰ ਤੇ ਉਹ ਗੱਡਣ ਦੇ ਵੀ ਕੰਮ ਆਉਂਦਾ ਉਹਦੀ ਫੌਲਾਦ ਦੀ ਮੁੱਠੀ ਹੈ ਤੇ ਪਿੱਛੇ ਨੂੰ ਤਿੱਖਾ ਫਲ ਵਾ ਉਹ ਫੌਲਾਦ ਦੀ ਮੁੱਠੀ ਦੇ ਉੱਤੇ ਸਾਧ ਸੰਗਤ ਜੀ ਛੇਕ ਪਿਆ ਹੋਇਆ ਤੇ ਫਲ ਇੱਕ ਪਾਸਿਓਂ ਹੁਣ ਝੜਿਆ ਹੋਇਆ ਉਸ ਫਲ ਦੇ ਉੱਤੇ ਇੱਕ ਗੋਲੀ ਵੱਜੀ ਸੀ ਤੇ ਇੱਕ ਗੋਲੀ ਉਸ ਮੁੱਠੇ ਦੇ ਉੱਤੇ ਵੱਜੀ ਸੀ ਤੇ ਇਸ ਕਰਕੇ ਉਹ ਦੋਵਾਂ ਗੋਲੀਆਂ ਦੇ ਨਿਸ਼ਾਨ ਅੱਜ ਕਲਪੇ ਬਰਛੇ ਦੇ ਉੱਤੇ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਾਰਜ ਦੀ ਪੂਰਤੀ ਵਾਸਤੇ ਹਜ਼ੂਰ ਨੇ ਆਪਣੇ ਸਿੰਘ ਦੇ ਇੱਕ ਵੀ ਗੋਲੀ ਨਹੀਂ ਵੇਖੋ ਵੱਜਣ ਦਿੱਤੀ ਇੱਕ ਖਰੋਚ ਨਹੀਂ ਆਈ ਭਾਈ ਉਦੈ ਸਿੰਘ ਸਾਹਿਬ ਨੂੰ ਇੱਕ ਝਰੀਟ ਨਹੀਂ ਵੱਜੀ ਭਾਈ ਬਚਿੱਤਰ ਸਿੰਘ ਸਾਹਿਬ ਨੂੰ ਤੇ ਦੋਵੇਂ ਵੱਡੇ ਕਾਰਜ ਕੀਤੇ ਇਹ ਵੱਡੇ ਕਾਰਜ ਸੀ ਸਤਿਗੁਰਾਂ ਨੇ ਆਪਣੇ ਸ਼ਸਤਰਾਂ ਨਾਲ ਫਤਿਹ ਕਰਾਏ ਕਿਉਂਕਿ ਉਹਨਾਂ ਸ਼ਸਤਰਾਂ ਵਿੱਚ ਸ਼ਕਤੀਆਂ ਨੇ ਜਿੰਨੀ ਬਾਣੀ ਤੁਸੀਂ ਸ਼ਸਤਰਾਂ ਦੇ ਕੋਲ ਪੜ੍ਹੋਗੇ ਉਸ ਬਾਣੀ ਦਾ ਭਾਵ ਸ਼ਸਤਰ ਦੇ ਅੰਦਰ ਪ੍ਰਵੇਸ਼ ਕਰਦਾ ਇਸੇ ਕਰਕੇ ਸਤਿਗੁਰੂ ਜੀ ਦੇ ਇਸ ਜੋਤੀ ਜੋਤ ਸਮਾਉਣ ਅਸਥਾਨ ਤੇ ਸਾਧ ਸੰਗਤ ਜੀ ਬਾਣੀ ਦੇ ਪ੍ਰਵਾਹ ਚੱਲਦੇ ਹੈ ਤੇ ਸ਼ਸਤਰਾਂ ਦੇ ਸੇਵਾ ਪੂਜਨ ਹੁੰਦੇ ਹੈ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਪਾਵਨ ਤਖ਼ਤ ਦਾ ਦਰਸ਼ਨ ਕਰਨ ਵਾਸਤੇ ਜ਼ਰੂਰ ਆਓ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਗੁਰੂ ਮਤ ਕੀ ਹੈ ਸ਼ਸਤਰਾਂ ਉੱਤੇ ਚੌਰ ਕਿਉਂ ਕੀਤੀ ਜਾਂਦੀ ਹੈ ਸ਼ਸਤਰਾਂ ਦੀ ਸੇਵਾ ਕਿਵੇਂ ਕਰੀਦੀ ਹੈ ਸਤਿਗੁਰੂ ਜੀ ਦੀ ਦਸਮ ਬਾਣੀ ਦਾ ਕਿਵੇਂ ਭਾਵ ਰੱਖ ਕੇ ਪੜ੍ਹੀਦਾ ਹੈ ਅਤੇ ਇਸ ਬਾਣੀ ਦੀ ਚਾਲ ਕਿਵੇਂ ਹੈ ਜਦੋਂ ਸਿੰਘ ਸਾਹਿਬ ਪੜ੍ਹਦੇ ਹੈ ਅਤੇ ਸਾਧ ਸੰਗਤ ਜੀ ਜਿਵੇਂ ਨਦੀ ਦਾ ਵਹਿਣ ਵਗਦਾ ਐਵੇਂ ਬਾਣੀ ਦਾ ਪ੍ਰਵਾਹ ਚੱਲਦਾ ਕਿਵੇਂ ਤਰੰਗਾਂ ਉੱਠਦੀਆਂ ਨੇ ਕਵਿਤਾਂ ਅਤੇ ਸਵਈਆਂ ਦੀਆਂ ਅਤੇ ਅਨੰਤੀ ਛੰਦ ਨੇ ਉਹਨਾਂ ਛੰਦਾਂ ਦੇ ਨਾਮ ਹੀ ਸੁਣ ਸੁਣ ਕੇ ਸਰੋਤਾ ਹੈਰਾਨ ਹੁੰਦਾ ਕਿ ਇਹ ਉਹ ਜੇ ਛੰਦਾਂ ਦੀਆਂ ਚਾਲਾਂ ਹਜ਼ੂਰ ਨੇ ਉਚਾਰਨ ਕੀਤੀਆਂ ਨੇ ਤੋ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦਾ ਸਪਰਸ਼ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਰੂਪ ਵਿੱਚ ਕਥਾ ਹੁੰਦੀ ਹੈ ਸ਼੍ਰੀ ਮੁਖਵਾਕ ਹੁੰਦੇ ਹੈ ਸਤਿਗੁਰੂ ਜੀ ਦੀ ਦਸਮ ਬਾਣੀ ਦਾ ਸਪਰਸ਼ ਬੀਰਸੀ ਬਾਣੀ ਦਾ ਸਪਰਸ਼ ਅਤੇ ਸ਼ਸਤਰਾਂ ਦਾ ਸਪਰਸ਼ ਸਤਿਗੁਰਾਂ ਜੀ ਦੇ ਤਖ਼ਤ ਅਸਥਾਨ ਤੋਂ ਪ੍ਰਾਪਤ ਹੁੰਦਾ ਹੈ